प्यार भरी सारिਆਂ सत श्री अकाल। मैं वेखो नवा डिजाइन लैके आई तुहाडे वास्ते। आ वेखो रंग बिरंगा जिस तरह मर्जी किन्ने उन्ना नाल तुसी बना सकते हो। वेखो ਇਹਦਾ गला है। आ वेखो हुण मैं तुहानूं डिजाइन बनाना दसदी। देखो पहला असी 4 सिलाइयां सीधी पुट्ठी पा लईआं वा। हुण असी 2 सीधे लाने आ। वेखो हुण असी नवा दूसरा रंग लाना है। 2 सीधे पा ले। ए रंग ना असी शुरू करना। हुण असी ए रंग लाना। आ वेखो ए रंग असी इस तरह लाना है। ए वेखो सीधा। फिर असी आ वेखो ਇਹਦੇ ਵਿੱਚੋਂ ਲੈਣਾ ਅਸੀਂ ਜਿਹੜਾ ਹੈ। ਵੇਖੋ 1 2 3 4 ਚਾਰਾਂ ਦੇ ਵਿੱਚੋਂ ਅਸੀਂ ਇਹਦੇ ਵਿੱਚੋਂ ਦੀ ਲੰਘਾ ਕੇ ਅਸੀਂ ਇਹਨੂੰ ਇਸ ਤਰ੍ਹਾਂ ਲੈ ਲੈਣਾ। ਆ ਜਿਹੜਾ ਧਾਗੇ ਨੂੰ ਪਿੱਛੇ ਕਰ ਲੈਣਾ। ਜਿਹੜਾ ਇਹ ਕੁੰਡਾ ਬਣਾ ਉਹਨੂੰ ਅਸੀਂ ਇਸ ਤਰ੍ਹਾਂ ਕਰਕੇ ਤੇ ਇਸ ਤਰ੍ਹਾਂ ਉਹਨੂੰ ਬੁਣ ਲੈਣਾ। ਇਹ ਵੇਖੋ 2 ਦਾ ਅਸੀਂ 1 ਕਰ ਲਿਆ। ਵਿੱਚ ਅਸੀਂ 2 ਬੁਣਨੇ ਹੁਣ ਅਸੀਂ ਇਹ ਪੀਲੇ ਰੰਗ ਨਾਲ ਕਰਨਾ। ਅਸੀਂ ਪੀਲੀ ਉੱਨ ਲਾਣੀ। ਇਹ ਵੇਖੋ ਦੋ ਦਾ 1 ਕਰ ਲਿਆ। ਵਿੱਚ ਅਸੀਂ 2 ਬੁਣ ਲਏ। ਫਿਰ ਅਸੀਂ ਉੱਥੋਂ ਹੀ ਧਾਗਾ ਫਿਰ ਜਿਸ ਤਰ੍ਹਾਂ ਪਹਿਲਾਂ ਲਿੱਤਾ ਉਸੇ ਤਰ੍ਹਾਂ ਹੀ ਅਸੀਂ ਫਿਰ ਧਾਗਾ ਲੈਣਾ। ਵੇਖੋ ਸੂਈ ਲੰਘਾ ਕੇ ਫਿਰ ਇਸੇ ਤਰ੍ਹਾਂ ਲਿਆ। ਵੇਖੋ ਇੱਦਾਂ ਲੰਘ। ਫਿਰ ਇਹਨੂੰ ਇੱਦਾਂ ਕੁੰਡੇ ਨੂੰ ਇਸ ਤਰ੍ਹਾਂ ਵੱਲ ਪਾ ਕੇ ਇਸ ਤਰ੍ਹਾਂ ਬੁਣਨਾ ਅਸੀਂ। फिर असी 2 सीधे बुन ले। 2 सीधे बुन ले। फिर असी इस तरह बुनना 1 2 3 ते 4 चारां दे विच सिलाई पा के फिर असी घरा ले लैना। आ वेखो इस आ घरे नूं असी इहदे ते पा के 2 दा जोटा मार देना असी। देखो फिर 2 सीधे आ गए साडे। आ वेखो फिर असी उस तरह जिद्दां पहलां कीता उस तरह ही असी फिर करना। फिर उस तरह ही 2 का 1 कर देना। आ 2 सीधे आ गए। 2 सीधे आ गए। इस तरह साडा डिजाइन बनता पाया। वेखो फिर इस तरह 1 2 3 4 फिर उस तरह सिलाई के उत्ते पा के फिर असी 2 का 1 कर देना। आ वेखो फिर 2 जोड़े बच के साढ़े बच गए ये असी सीधे बुन लैने। देखो इस तरह साडा डिजाइन बन गया। ये तो तुसी जिहड़ा मर्जी रंग ला के 4-5 रंगों का भी बना सकते हो। पुट्ठी सिलाई सारी दो सिलाइयां साडियां सीधियां सीधियां सीधी पुट्ठी जाके जो तीजी सिलाई ते साडा डिजाइन बनता। फिर आ वेखो 2 सिलाइयां हुण असीं सीधी पुट्ठी पानी। आ वेखो 2 सिलाइयां सीधियां पुट्ठियां आ गईयां साडियां। सीधियां पुट्ठियां आ गईयां। पुट्ठी सिलाई फिर पुट्ठी आ गई। देखो पहला घरा लाना तुसी ला लो जे बुनना तो बुन सकते हो। देखो बनाना शुरू किया। ये आ वेखो आ रंग लाना हुण असी। फिर असी आ रंग ला लिया। 2 फेर साडे इदां आ गए। हुण साडा इत्थे डिजाइन नहीं ना बनना। हुण असी आ जिहड़े सीधे बुन लैने। आ वेखो आ सीधे बुन ले। हुण असी इहदे विचों लेना फिर 1 2 3 ते 4। आ वेखो साडा डिजाइन
ਵਿਚਕਾਰ ਆ ਗਿਆ, ਹੁਣ ਵਿਚਕਾਰ ਆ ਗਿਆ। ਫਿਰ ਉਸੇ ਤਰ੍ਹਾਂ ਇੱਧਰ ਕੁੰਡਾ ਲਾ ਕੇ ਇਸੇ ਤਰ੍ਹਾਂ ਬੁਣ ਲੈਣਾ। ਆ ਵੇਖੋ, ਫਿਰ 2 ਲਾਲ ਰੰਗ ਦੇ ਅਸੀਂ ਇਸ ਤਰ੍ਹਾਂ ਬੁਣ ਲੈਣੇ। ਫਿਰ ਇਸੇ ਤਰ੍ਹਾਂ ਹੀ ਆ ਕੁੰਡਾ ਇਹਦੇ ਵਿੱਚੋਂ ਲੰਘਾ ਕੇ ਫਿਰ ਇਸੇ ਤਰ੍ਹਾਂ ਇਹਦੇ ਵਿੱਚ ਪਾਉਣਾ। ਆ ਵੇਖੋ, ਇਸ ਤਰ੍ਹਾਂ ਮੇਰਾ ਡਿਜ਼ਾਇਨ ਇਸ ਤਰ੍ਹਾਂ ਬਣਦਾ ਪਿਆ। ਵੇਖੋ, ਆ ਵੇਖੋ, 2 ਰੰਗਾਂ ਦਾ ਡਿਜ਼ਾਇਨ। ਤੁਸੀਂ ਜਿੰਨੇ ਮਰਜ਼ੀ ਰੰਗ ਲਾ ਸਕਦੇ ਹੋ। 2 ਰੰਗਾਂ ਬਣਾਉਣਾ 2 ਰੰਗਾਂ ਦਾ ਬਣਾ ਦਿਓ, 4 ਰੰਗ ਬਣਾਉਣੇ 4 ਰੰਗਾਂ ਦਾ ਬਣਾ ਸਕਦੇ ਹੋ। ਰੰਗ ਬਿਰੰਗਾ ਜਿਹੜਾ ਮੈਂ ਤੁਹਾਨੂੰ ਉਹ ਦਿਖਾਇਆ ਡਿਜ਼ਾਇਨ। ਵੇਖੋ, ਫਿਰ ਇਸੇ ਤਰ੍ਹਾਂ 4 ਵਿੱਚੋਂ ਦੀ ਲੰਘਾ ਕੇ ਇਸੇ ਤਰ੍ਹਾਂ ਹੀ ਇਹ 'ਤੇ ਪਾਉਣਾ, ਇਸ ਸਿਲਾਈ 'ਤੇ। ਫਿਰ 2 ਦਾ ਜੋਟਾ ਮਾਰ ਦੇਣਾ ਅਸੀਂ। ਵੇਖੋ, ਫਿਰ 2 ਸਿੱਧੇ ਆ ਗਏ ਸਾਡੇ। ਫਿਰ ਅਸੀਂ ਇਸੇ ਤਰ੍ਹਾਂ ਹੀ ਕਰਨਾ। ਇਹ ਵੇਖੋ, ਫਿਰ ਅੱਗੋਂ ਸਾਡੀ ਪੁੱਠੀ ਸਿਲਾਈ ਫਿਰ ਪੁੱਠੀ ਆ ਜਾਣੀ। ਇਹ ਵੇਖੋ, 2 ਆ ਗਏ। ਹੁਣ ਇੱਥੇ ਸਾਡਾ ਡਿਜ਼ਾਇਨ ਨਹੀਂ ਨਾ ਬਣ ਸਕਦਾ, ਅਸੀਂ ਆ ਜਿਹੜੇ ਸਿੱਧੇ ਬੁਣ ਲੈਣੇ ਅਸੀਂ। ਇਹ ਵੇਖੋ, ਇਸ ਤਰ੍ਹਾਂ ਸਾਡਾ ਡਿਜ਼ਾਇਨ ਇੱਦਾਂ ਬਣਦਾ ਪਿਆ 2 ਰੰਗ ਦਾ। ਅੱਗੇ ਤੁਸੀਂ ਜਿੰਨੇ ਮਰਜ਼ੀ ਰੰਗ ਲਾ ਸਕਦੇ ਹੋ। ਪੁੱਠੀ ਸਿਲਾਈ ਫਿਰ ਸਾਡੀ ਪੁੱਠੀ। ਬਣਾਉਣਾ ਤੁਹਾਨੂੰ ਦਿਖਾਤਾ ਵਾ। ਆ ਵੇਖੋ, ਇਸ ਤਰ੍ਹਾਂ ਡਿਜ਼ਾਇਨ ਬਣਨਾ ਵਾ। ਹੁਣ ਤੁਸੀਂ ਇਸ ਤਰ੍ਹਾਂ ਵੇਖੋ, ਜਿਸ ਤਰ੍ਹਾਂ ਜਿੰਨੇ ਮਰਜ਼ੀ ਰੰਗਾਂ ਦੇ ਤੁਸੀਂ ਡਿਜ਼ਾਇਨ ਬਣਾ ਸਕਦੇ ਹੋ। ਆ ਵੇਖੋ, ਮੈਂ 5 ਸਾਲ ਦੇ ਬੱਚੇ ਦਾ ਬਣਾਇਆ। ਇਹ ਮੈਂ ਥੱਲੇ ਇਹਦੇ 40 ਘਰ ਪਾਏ ਆ, ਉੱਤੋਂ ਮੈਂ 45 ਕੀਤੇ ਆ। ਅਤੇ ਆ ਵੇਖੋ, ਮੈਂ 5 6 7 ਰੰਗਾਂ ਦਾ ਬਣਾਇਆ ਵਾ। ਇਹ ਵੇਖੋ, ਇਸੇ ਤਰ੍ਹਾਂ ਬਣਾ ਕੇ ਆ ਮੈਂ ਗਲਾ ਬਣਾਇਆ ਜੀ। ਇਹ ਵੀ ਗਲੇ 'ਚ ਬਣਦਾ। ਇਹ ਵੇਖੋ, ਮੈਂ ਇਸੇ ਤਰ੍ਹਾਂ ਗਲਾ ਬਣਾਇਆ ਜੀ। ਇਹ ਵੇਖੋ, ਇੱਥੇ ਬਟਨ ਲਾਉਣਾ ਵਾ, ਇੱਥੇ ਬਟਨ ਲਾ ਲਓ, ਤੁਹਾਡੀ ਮਰਜ਼ੀ। ਨਹੀਂ ਬਟਨ ਲਾਉਣਾ, ਇਸ ਤਰ੍ਹਾਂ ਰਹਿਣ ਦਿਓ। ਇਹ ਵੇਖੋ, ਇਸ ਤਰ੍ਹਾਂ ਆ ਗਿਆ। ਇਹ ਬਾਹਾਂ ਵਾ, ਬਾਹਾਂ ਦੇ ਮੈਂ 22 ਜੋੜ ਪਾ ਕੇ ਉੱਪਰੋਂ ਮੈਂ 25 ਕਰਕੇ ਫਿਰ ਮੈਂ ਡਿਜ਼ਾਇਨ ਸ਼ੁਰੂ ਕਰ ਦਿੱਤਾ ਵਾ। ਇਹ ਵੇਖੋ, ਮੈਂ ਡਿਜ਼ਾਇਨ ਸ਼ੁਰੂ ਕਰ ਦਿੱਤਾ ਵਾ। ਆ ਵੇਖੋ, ਇਸੇ ਤਰ੍ਹਾਂ ਮੈਂ ਬਾਹਾਂ ਬਣਾ ਕੇ ਅਤੇ ਮੈਂ ਡਿਜ਼ਾਇਨ ਸ਼ੁਰੂ ਕਰ ਦਿੱਤਾ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਮੇਰੇ ਧੰਨਵਾਦ, ਲਾਈਕ ਜ਼ਰੂਰ ਕਰਨਾ।